ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਜਿੰਨੇ ਇੰਡੀਆ ਦੇ ਵਿੱਚ ਰਾਸ਼ਨ ਕਾਰਡ ਧਾਰਕ ਹੈਗੇ ਨੇ ਉਹਨਾਂ ਨੂੰ ਕਿਹੜੇ ਕਿਹੜੇ ਜ਼ਰੂਰੀ ਕੰਮ ਨੇ ਜਿਹੜੇ ਕਿ ਕਰਨੇ ਲਾਜ਼ਮੀ ਕਰ ਦਿੱਤੇ ਗਏ ਨੇ, ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਚੈਨਲ 'ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਔਨ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਨੂੰ ਇਸ ਚੈਨਲ 'ਤੇ ਰਾਸ਼ਨ ਕਾਰਡ ਸੰਬੰਧੀ ਜਿੰਨੀਆਂ ਵੀ ਅਪਡੇਟ ਜਿਹੜੀਆਂ ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ ਉਹਨਾਂ ਸੰਬੰਧੀ ਜਾਣਕਾਰੀ ਜਿਹੜੀ ਆ ਮਿਲਦੀ ਰਹੇ ਅਤੇ ਤੁਸੀਂ ਵੀ ਸਰਕਾਰ ਵੱਲੋਂ ਮਿਲਦੀਆਂ ਸਕੀਮਾਂ ਦਾ ਪੂਰਾ ਪੂਰਾ ਲਾਭ ਜਿਹੜਾ ਲੈ ਸਕੋ। ਦੋਸਤੋ, ਰਾਸ਼ਨ ਕਾਰਡ ਸਕੀਮ 'ਤੇ ਸੈਂਟਰ ਸਰਕਾਰ ਵੱਲੋਂ ਵੱਡੀ ਖਬਰ ਜਿਹੜੀ ਆ ਦੇ ਦਿੱਤੀ ਗਈ ਆ। ਜਿਨ੍ਹਾਂ ਨੂੰ ਵੀ ਰਾਸ਼ਨ ਕਾਰਡ ਮਿਲਦਾ ਹੈਗਾ ਉਹਨਾਂ ਨੂੰ ਕਿਹੜੇ ਕਿਹੜੇ ਉਹ ਚਾਰ ਜ਼ਰੂਰੀ ਕੰਮ ਨੇ ਜਿਹੜੇ ਕਿ ਕਰਨੇ ਹੋਣਗੇ ਤਾਂ ਹੀ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਕਲਿਆਣ ਯੋਜਨਾ ਅੰਨ ਕਲਿਆਣ ਯੋਜਨਾ ਸਕੀਮ ਦੇ ਰਾਹੀਂ ਫ੍ਰੀ ਵਾਲੀ ਕਣਕ ਜਿਹੜੀ ਆ ਮਿਲਿਆ ਕਰੇਗੀ। ਇਸ ਤੋਂ ਪਹਿਲਾਂ ਵੀ ਸਰਕਾਰ ਨੇ 2023 ਦੇ ਵਿੱਚ ਕਾਫੀ ਜਨਤਾ ਨੂੰ ਲੋਕਾਂ ਨੂੰ ਕਿਹਾ ਸੀ ਰਾਸ਼ਨ ਕਾਰਡ ਧਾਰਕਾਂ ਨੂੰ ਕਿ ਤੁਸੀਂ ਇਹ ਚਾਰ ਕੰਮ ਜਿਹੜੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਹ ਕਰਨੇ ਹੋਣਗੇ ਫਿਰ ਹੀ ਤੁਹਾਨੂੰ ਮਿਲਿਆ ਕਰੇਗੀ। ਉਸ ਤੋਂ ਬਾਅਦ ਕੁਛ ਲੋਕਾਂ ਨੇ ਕੰਮ ਕਰਵਾਏ ਸੀ ਤੇ ਕੁਛ ਲੋਕਾਂ ਦੇ ਕੰਮ ਰਹਿ ਗਏ ਸੀ, ਪਰ ਹੁਣ ਇਹ ਕੰਮ ਜਿਹੜਾ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਕਰ ਦਿੱਤਾ। ਜੇਕਰ ਤੁਸੀਂ ਨਹੀਂ ਕਰਦੇ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ ਸਕੀਮ ਦੇ ਤਹਿਤ ਰਾਸ਼ਨ ਨਹੀਂ ਮਿਲੇਗਾ। ਨੰਬਰ 1 ਤੇ ਜੀ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਵੀ ਰਾਸ਼ਨ ਕਾਰਡ ਬਣੇ ਹੋਏ ਨੇ, ਠੀਕ ਹੈ, ਜਿਨ੍ਹਾਂ ਦੀ ਪਰਿਵਾਰਕ ਮੈਂਬਰਾਂ ਦੇ ਵਿੱਚ ਉਮਰ ਜਿਹੜੀ ਹੈਗੀ ਆ 18 ਸਾਲ ਪਲੱਸ ਹੈਗੀ ਆ, 18 ਸਾਲ ਪਲੱਸ ਜਿਨ੍ਹਾਂ ਦੀ ਉਮਰ ਹੈਗੀ ਆ ਉਹਨਾਂ ਨੂੰ ਆਪਣਾ ਆਧਾਰ ਕਾਰਡ ਜਿਹੜਾ ਆ ਮੋਬਾਈਲ ਨੰਬਰ ਨਾਲ ਅਤੇ ਆਪਣੇ ਬਾਇਓਮੈਟ੍ਰਿਕ ਜਿਹੜੇ ਆਧਾਰ ਕਾਰਡ 'ਤੇ ਫਿੰਗਰ ਪ੍ਰਿੰਟ ਹੁੰਦੇ ਨੇ ਉਹ ਅਪਡੇਟ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇਕਰ ਤੁਸੀਂ ਅਜੇ ਤੱਕ ਵੀ ਆਪਣੇ 18 ਸਾਲ ਪਲੱਸ ਮੈਂਬਰਾਂ ਦੇ ਆਧਾਰ ਕਾਰਡ ਜਿਹੜੇ ਨੇ ਅਪਡੇਟ ਨਹੀਂ ਕਰਵਾਏ ਹੈਗੇ, ਫਿੰਗਰ ਪ੍ਰਿੰਟ ਅਪਡੇਟ ਨਹੀਂ ਕਰਵਾਏ ਜਾਂ ਫਿਰ ਆਧਾਰ ਕਾਰਡ 'ਤੇ ਆਪਣੀ ਫੋਟੋ ਜਿਹੜੀ ਆ ਉਹ ਅਪਡੇਟ ਨਹੀਂ ਕਰਵਾਈ ਹੈਗੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਕੰਮ ਜਿਹੜਾ ਜ਼ਰੂਰ ਕਰਨਾ ਚਾਹੀਦਾ। ਨੰਬਰ 2 ਤੇ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੀ ਉਮਰ 15 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਹੈ, ਜੇਕਰ ਉਹਨਾਂ ਬੱਚਿਆਂ ਦੇ ਵੀ ਤੁਸੀਂ ਅਜੇ ਤੱਕ ਫਿੰਗਰ ਪ੍ਰਿੰਟ ਅਪਡੇਟ ਨਹੀਂ ਕਰਵਾਏ ਹੈਗੇ ਤਾਂ ਉਹਨਾਂ ਦੀ ਵੀ ਤੁਹਾਨੂੰ ਫਸਟ ਆਫ ਆਲ ਫਿੰਗਰ ਪ੍ਰਿੰਟ ਜਿਹੜੇ ਨੇ ਅਪਡੇਟ ਕਰਵਾਉਣੇ ਜ਼ਰੂਰੀ ਹੋਣਗੇ। ਨੰਬਰ 3 ਤੇ ਜਿਨ੍ਹਾਂ ਬੱਚਿਆਂ ਦੀ ਉਮਰ 5 ਸਾਲ ਤੋਂ ਲੈ ਕੇ 15 ਸਾਲ ਦੇ ਵਿੱਚ ਹੈ, ਜੇਕਰ ਤੁਸੀਂ ਉਹਨਾਂ ਦੀ ਵੀ ਅਜੇ ਤੱਕ ਫੋਟੋ ਜਿਹੜੀ ਹੈ ਅਪਡੇਟ ਨਹੀਂ ਕਰਵਾਈ ਤਾਂ ਤੁਹਾਨੂੰ ਅੱਜ ਹੀ ਆਧਾਰ ਕਾਰਡ ਅਤੇ ਉਹਨਾਂ ਦੀ ਫਿੰਗਰ ਪ੍ਰਿੰਟ ਅਤੇ ਆਧਾਰ ਕਾਰਡ ਜਿਹੜਾ ਆ ਅਪਡੇਟ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਤੋਂ ਬਾਅਦ ਜਿਹੜਾ ਜ਼ਰੂਰੀ ਕੰਮ ਹੈਗਾ ਜੀ ਦੋਸਤੋ, ਉਹ ਕੰਮ ਇਹ ਹੈਗਾ ਕਿ ਜੇਕਰ ਤੁਸੀਂ ਅਜੇ ਤੱਕ ਵੀ ਜਿਹਨਾਂ ਦੇ ਵੋਟਰ ਕਾਰਡ ਬਣੇ ਹੋਏ ਨੇ 18 ਸਾਲ ਪਲੱਸ ਜਿਹਨਾਂ ਦੀ ਉਮਰ ਹੈ ਜਿਹਨਾਂ ਦੇ ਵੋਟਰ ਕਾਰਡ ਬਣੇ ਹੋਏ ਨੇ, ਜੇਕਰ ਤੁਸੀਂ ਆਪਣੇ ਵੋਟਰ ਕਾਰਡ ਦੇ ਵਿੱਚ ਅਜੇ ਤੱਕ ਵੀ ਆਪਣਾ ਮੋਬਾਈਲ ਨੰਬਰ ਲਿੰਕ ਨਹੀਂ ਕੀਤਾ ਤਾਂ ਤੁਸੀਂ ਅੱਜ ਹੀ ਕਿਸੇ ਵੀ ਕੰਪਿਊਟਰ ਕੈਫੇ ਸ਼ੋਪ 'ਤੇ ਜਾ ਕੇ ਆਪਣੇ ਵੋਟਰ ਕਾਰਡ ਦੇ ਵਿੱਚ ਆਪਣਾ ਮੋਬਾਈਲ ਨੰਬਰ ਜਿਹੜਾ ਲਿੰਕ ਜ਼ਰੂਰ ਕਰਵਾਉਣਾ। ਇਸ ਤੋਂ ਬਾਅਦ ਜੇਕਰ ਤੁਸੀਂ ਅਜੇ ਤੱਕ ਵੀ ਆਪਣਾ ਜਿਹੜੀ ਬੈਂਕ ਦੀ ਕਾਪੀ ਦਿੱਤੀ ਹੋਈ ਹੈ ਹੈੱਡ ਆਫ ਫੈਮਿਲੀ ਮੈਂਬਰ ਦੀ, ਜਿਹੜੀ ਤੁਸੀਂ ਬੈਂਕ ਦੀ ਕਾਪੀ ਦਿੱਤੀ ਸੀ ਜਦੋਂ ਤੁਹਾਡਾ ਰਾਸ਼ਨ ਕਾਰਡ ਬਣਿਆ ਸੀ, ਜੇਕਰ ਤੁਸੀਂ ਉਹਦੇ ਵਿੱਚ ਵੀ ਆਪਣਾ ਆਧਾਰ ਕਾਰਡ ਲਿੰਕ ਨਹੀਂ ਕਰਾਇਆ ਹੋਇਆ, ਆਪਣਾ ਮੋਬਾਈਲ ਨੰਬਰ ਲਿੰਕ ਨਹੀਂ ਕਰਾਇਆ, ਤਾਂ ਤੁਹਾਨੂੰ ਉਸ ਹੈੱਡ ਆਫ ਫੈਮਿਲੀ ਮੈਂਬਰ ਦੇ ਨਾਲ ਆਪਣਾ ਆਧਾਰ ਕਾਰਡ ਅਤੇ ਆਪਣਾ ਮੋਬਾਈਲ ਨੰਬਰ ਜਿਹੜਾ ਲਿੰਕ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਇਸ ਤੋਂ ਬਾਅਦ ਤੁਹਾਨੂੰ ਦੋਸਤੋ ਦੱਸ ਦਈਏ ਕਿ ਜਿਨ੍ਹਾਂ ਨੇ ਅਜੇ ਤੱਕ ਵੀ ਆਪਣੇ ਬੱਚਿਆਂ ਦੇ ਨਾਮ ਜਿਹੜੇ ਆ ਰਾਸ਼ਨ ਕਾਰਡ ਵਿੱਚ ਐਡ ਨਹੀਂ ਕਰਵਾਏ ਹੈਗੇ, ਉਹ ਆਪਣੇ ਰਾਸ਼ਨ ਕਾਰਡ ਜਿਹੜੇ ਆ ਬੱਚਿਆਂ ਦੇ ਨਾਮ ਜਿਹੜੇ ਆ ਐਡ ਕਰਵਾ ਸਕਦੇ ਨੇ। ਇਸ ਤੋਂ ਬਾਅਦ ਜਿਹੜੀ ਵੱਡੀ ਅਪਡੇਟਸ ਆਈ ਹੈਗੀ ਆ ਕਿ ਜਿਨ੍ਹਾਂ ਨੂੰ ਰਾਸ਼ਨ ਕਾਰਡ ਮਿਲਦਾ ਹੈਗਾ, ਜਿਨ੍ਹਾਂ ਨੂੰ ਮਿਲੇ ਹੋਏ ਨੇ, ਉਹਨਾਂ ਨੇ ਜੇਕਰ ਆਪਣੇ ਪਰਿਵਾਰਕ ਮੈਂਬਰਾਂ ਦੇ ਈ ਸ਼ਾਰਮਿਕ ਕਾਰਡ, ਜਿਹਨੂੰ ਅਸੀਂ ਈ ਸ਼ਾਰਮਿਕ ਕਾਰਡ ਵੀ ਕਹਿ ਦਿੰਦੇ ਹਾਂ ਅਤੇ ਜਿਨ੍ਹਾਂ ਨੂੰ ਅਸੀਂ ਲੇਬਰ ਕਾਰਡ ਵੀ ਕਹਿ ਦਿੰਦੇ ਹਾਂ, ਦੋਸਤੋ ਈ ਸ਼ਾਰਮਿਕ ਕਾਰਡ ਅਤੇ ਲੇਬਰ ਕਾਰਡ ਜਿਹੜਾ ਹੈਗਾ, ਲੇਬਰ ਕਾਰਡ ਜਿਹੜਾ ਹੈਗਾ ਉਹ ਪੰਜਾਬ ਸਟੇਟ ਦਾ ਕਵਰ ਕਰਦਾ, ਜਿਹੜਾ ਈ ਸ਼ਾਰਮਿਕ ਕਾਰਡ ਹੈਗਾ ਉਹ ਸਟੇਟ ਲੈਵਲ ਦਾ ਨੈਸ਼ਨਲ ਲੈਵਲ ਦਾ ਕੰਮ ਕਰਦਾ। ਜੇਕਰ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਅਜੇ ਵੀ ਈ ਸ਼ਾਰਮਿਕ ਕਾਰਡ ਨਹੀਂ ਬਣਾਏ ਹੋਏ, ਜਿਨ੍ਹਾਂ ਦੀ ਉਮਰ 18 ਸਾਲ ਪਲੱਸ ਹੈ, ਉਹਨਾਂ ਦੇ ਈ ਸ਼ਾਰਮਿਕ ਕਾਰਡ ਜਿਹੜੇ ਆ ਤੁਸੀਂ ਛੇਤੀ ਤੋਂ ਛੇਤੀ ਕਿਸੇ ਵੀ ਕੰਪਿਊਟਰ ਕੈਫੇ ਸ਼ੋਪ 'ਤੇ ਜਾ ਕੇ ਬਣਾ ਸਕਦੇ ਹੋ, ਕਿਉਂਕਿ ਈ ਸ਼ਾਰਮਿਕ ਕਾਰਡ ਜਿਹੜਾ ਆ ਰਾਸ਼ਨ ਕਾਰਡ ਦੇ ਨਾਲ ਲਿੰਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਕਰ ਦਿੱਤਾ। ਜੇਕਰ ਤੁਸੀਂ ਦੋਸਤੋ ਅਜੇ ਤੱਕ ਈ ਸ਼ਾਰਮਿਕ ਕਾਰਡ ਵੀ ਨਹੀਂ ਬਣਾਇਆ ਹੋਇਆ ਤਾਂ ਈ ਸ਼ਾਰਮਿਕ ਕਾਰਡ ਵੀ ਤੁਹਾਨੂੰ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੋਵੇਗਾ, ਤਾਂ ਹੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ ਸਕੀਮ ਦੇ ਤਹਿਤ, ਰਾਸ਼ਨ ਕਾਰਡ ਸਕੀਮ ਦੇ ਤਹਿਤ ਫ੍ਰੀ ਵਾਲੀ ਕਣਕ ਜਿਹੜੀ ਆ ਮਿਲਿਆ ਕਰੇਗੀ, ਕਿਉਂਕਿ ਸਰਕਾਰ ਜਿਹੜੀ ਆ ਹਰੇਕ ਵਿਅਕਤੀ ਦਾ ਡਾਟਾ ਜਿਹੜਾ ਚੈੱਕ ਕਰ ਰਹੀ ਆ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਲੋਕ ਰਾਸ਼ਨ ਲੈ ਰਹੇ ਨੇ ਕਿ ਉਹ ਸੱਚਮੁੱਚ ਹੀ ਮਿਡਲ ਲੈਵਲ ਲੋਕ ਹੈਗੇ ਨੇ, ਗਰੀਬੀ ਹੇਠਾਂ ਲੋਕ ਰਹਿ ਰਹੇ ਨੇ, ਕਿਉਂਕਿ ਜਿਹੜਾ ਈ ਸ਼ਾਰਮਿਕ ਕਾਰਡ ਹੈਗਾ ਸਿਰਫ ਉਹਨਾਂ ਦਾ ਹੀ ਬਣ ਰਿਹਾ ਜਿਨ੍ਹਾਂ ਦੀ ਆਮਦਨ 90,000 ਤੱਕ ਹੈ। ਸੋ ਈ ਸ਼ਾਰਮਿਕ ਕਾਰਡ ਅਤੇ ਵੋਟਰ ਕਾਰਡ ਜਿਹੜਾ ਆ ਲਿੰਕ ਕਰਾਉਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਸੋ ਜਿਨ੍ਹਾਂ ਦੇ ਫਿੰਗਰਪ੍ਰਿੰਟ ਵੀ ਅਪਡੇਟ ਨਹੀਂ ਹੋਏ ਉਹਨਾਂ ਨੂੰ ਬੇਨਤੀ ਹੈ ਕਿ ਫਿੰਗਰਪ੍ਰਿੰਟ ਵੀ ਅਪਡੇਟ ਜ਼ਰੂਰ ਕਰਵਾ ਲਵੋ, ਕਿਉਂਕਿ ਸਰਕਾਰ ਨੂੰ ਦੇਖਣ ਵਿੱਚ ਆਇਆ ਕਿ ਜਦੋਂ ਕੁਛ ਲੋਕ ਰਾਸ਼ਨ ਕਾਰਡ ਦੀ ਪਰਚੀ ਕਢਵਾਉਣ ਜਾਂਦੇ ਨੇ ਸੋ ਉਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਆ ਮੈਚ ਨਹੀਂ ਹੋ ਪਾਉਂਦੇ। ਸੋ ਇਸ ਕਰਕੇ ਜਿਹੜੇ ਡੀਪੂ ਹੋਲਡਰ ਹੁੰਦੇ ਨੇ ਜਾਂ ਫਿਰ ਸਰਕਾਰੀ ਕਰਮਚਾਰੀ ਜਿਹੜੇ ਪਿੰਡਾਂ ਵਿੱਚ ਜਾਂਦੇ ਨੇ, ਕੁਛ ਪਿੰਡਾਂ ਵਿੱਚ ਡੀਪੂ ਹੋਲਡਰ ਹੈਗੇ ਨੇ, ਕੁਛ ਪਿੰਡਾਂ ਵਿੱਚ ਸਰਕਾਰੀ ਕਰਮਚਾਰੀ ਹੀ ਆਉਂਦੇ ਨੇ, ਸੋ ਉਹਨਾਂ ਦਾ ਟਾਈਮ ਜਿਹੜਾ ਆ ਬਹੁਤ ਜ਼ਿਆਦਾ ਵੇਸਟ ਹੁੰਦਾ। ਸੋ ਇਹ ਕੰਮ ਜਿਹੜੇ ਤੁਹਾਨੂੰ ਜ਼ਰੂਰੀ ਕਰਨੇ ਚਾਹੀਦੇ ਨੇ। ਇਹ ਕੰਮ ਦੀ ਲਾਸਟ ਡੇਟ ਜਿਹੜੀ ਆ 31 ਅਗਸਤ ਰੱਖੀ ਗਈ ਆ। ਧੰਨਵਾਦ।